ਵਿਰੋਧੀ ਧਿਰ ਦੇ ਸਾਬਕਾ ਨੇਤਾ ਸੁਖਪਾਲ ਸਿੰਘ ਖਹਿਰਾ ਦੀ ਅਗਵਾਈ 'ਚ ਅੱਜ ਮੋਗਾ ਦੀ ਅਨਾਜ ਮੰਡੀ 'ਚ ਆਪ ਵਰਕਰਾਂ ਵੱਲੋਂ ਕਨਵੈਨਸ਼ਨ ਕੀਤੀ ਗਈ। ਇਸ ਕਨਵੈਨਸ਼ਨ 'ਚ ਖਹਿਰਾ ਦੇ ਹੱਕ 'ਚ ਭਾਰੀ ਇਕੱਠ ਦੇਖਣ ਨੂੰ ਮਿਲਿਆ। ਇਸ ਕਨਵੈਨਸ਼ਨ 'ਚ ਸਰਦਾਰ ਸੁਖਪਾਲ ਸਿੰਘ ਖਹਿਰਾ, ਕਵਰ ਸੰਧੂ, ਪਿਰਮਲ ਸਿੰਘ, ਨਾਜਰ ਸਿੰਘ ਮਾਨਸ਼ਾਹੀਆ ਆਦਿ ਕਈ ਹੋਰ ਵਿਧਾਇਕ ਮੌਜੂਦ ਸਨ, ਜਿਨ੍ਹਾਂ ਨੇ ਵਿਰੋਧੀਆਂ 'ਤੇ ਖੂਬ ਨਿਸ਼ਾਨੇ ਸਾਧੇ ਅਤੇ ਦਿੱਲੀ ਦੀ ਲੀਡਰਸ਼ਿਪ ਦੀ ਕਾਰਜਸ਼ੈਲੀ 'ਤੇ ਇੱਕ ਵਾਰ ਮੁੜ ਸਵਾਲੀਆ ਨਿਸ਼ਾਨ ਲਗਾਇਆ। ਆਪ ਦੇ ਬਾਗੀ ਅਤੇ ਸਿਰਕਾ ਡਾਗੂ ਸੁਖਪਾਲ ਖਹਿਰਾ ਕਨਵੈਨਸ਼ਨ ਰਾਹੀਂ ਪਾਰਟੀ ਨੂੰ ਪੰਜਾਬ ਦੇ ਵਿੱਚ ਮੁੜ ਸੁਰਜੀਤ ਕਰਨ ਦੇ ਵਿੱਚ ਜੁਟੇ ਹੋਏ ਨੇ। ਅੱਜ ਇੱਕ ਵਾਰ ਫਿਰ ਖਹਿਰਾ ਨੇ ਮੋਗਾ ਦੇ ਵਿੱਚ ਵਿਸ਼ਾਲ ਕਨਵੈਨਸ਼ਨ ਕੀਤੀ, ਜਿੱਥੇ ਸਮਰਥਕਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ। ਇਸ ਰੈਲੀ ਵਿੱਚ ਖਹਿਰਾ ਤੋਂ ਇਲਾਵਾ ਉਹਨਾਂ ਦੇ ਧੜੇ ਦੇ ਸਾਰੇ ਵਿਧਾਇਕ ਸ਼ਾਮਲ ਰਹੇ। ਸੁਖਪਾਲ ਸਿੰਘ ਖਹਿਰਾ ਨੇ ਬੋਲਦਿਆਂ ਹੋਇਆਂ ਕਿਹਾ ਹੈ ਕਿ ਭ੍ਰਿਸ਼ਟਾਚਾਰ ਦੇਸ਼ ਨੂੰ ਖਾ ਰਿਹਾ ਹੈ, ਜਿਸ ਦੇ ਖਿਲਾਫ਼ ਵੱਡੀ ਲੜਾਈ ਲੜੀ ਜਾਵੇਗੀ। ਇਸ ਮੌਕੇ ਇੱਕ ਵਾਰ ਫਿਰ ਖਹਿਰਾ ਨੇ ਬਾਦਲਾਂ ਉੱਤੇ ਪੰਜਾਬ ਨੂੰ ਬਰਬਾਦ ਕਰਨ ਦੇ ਇਲਜ਼ਾਮ ਲਾਏ ਨੇ। ਮੋਗਾ 1,55,000 ਵੋਟ ਪਾਈ ਸੀਗੀ ਪ੍ਰੋਫੈਸਰ ਸਾਧੂ ਸਿੰਘ ਦੀ ਇਲੈਕਸ਼ਨ ਵਿੱਚ 2014 ਆਪ ਮੋਹਾਲੀ, ਅਤੇ ਦਿੱਲੀ ਵਾਲਿਆਂ ਦੀ ਨਲਾਇਕੀ ਨਾਲ ਉਹਨਾਂ ਦੇ ਜਿਹੜੇ ਸੂਬੇਦਾਰ ਆਏ ਸੀਗੇ ਉਹਨਾਂ ਨੇ 2017 ਵਿੱਚ ਅਸੈਂਬਲੀ ਦੀਆਂ 4 ਸੀਟਾਂ 'ਚੋਂ 3 ਹਾਰ। ਇਸ ਲਈ ਅਸੀਂ ਮੋਗਾ ਵਿੱਚ ਇੱਕ ਜਿਹੜੀ ਕਨਵੈਨਸ਼ਨ ਕੀਤੀ ਹੈ, ਇੱਕ ਵਾਰ ਫਿਰ ਐਂ ਨਜ਼ਰ ਆਉਂਦਾ ਜਿੱਦਾਂ 2016 ਦੀ ਜਿਹੜੀ ਜਨਵਰੀ ਦੀ ਮਾਘੀ ਦਾ ਮੂਡ ਸੀ, ਪੁਰਾਣੇ ਸਾਰੇ ਲੋਕ ਨਿਕਲ ਕੇ ਘਰਾਂ 'ਚੋਂ ਆ ਗਏ। ਉਸ ਸਮੇਂ ਬਹੁਤ ਉਮੀਦ ਹੈ ਆਮ ਆਦਮੀ ਪਾਰਟੀ ਦੇ ਵੋਲੰਟੀਅਰ, ਅਸੀਂ ਸਮਝਦੇ ਕਿ ਇਸ ਮੁਹਿੰਮ ਦੇ ਨਾਲ ਅਸੀਂ ਪਾਰਟੀ ਬਹੁਤ ਮਜ਼ਬੂਤ ਕਰ ਰਹੇ, ਕਿਉਂਕਿ ਜਿਹੜੇ ਅੱਜ ਸਾਡਾ ਵਿਰੋਧ ਕਰ ਰਹੇ ਨੇ, ਦਿੱਲੀ ਦੀ ਵਕਾਲਤ ਕਰ ਰਹੇ ਨੇ, ਉਹਨਾਂ ਨੇ ਤਾਂ 17 ਮਹੀਨੇ ਕੀਤਾ ਹੀ ਕੁਛ ਨਹੀਂ ਸੀ। ਬੰਦਾ ਨੇ ਉਠਾਇਆ ਅਤੇ 250 ਬੰਦਾ ਨੇ ਇਕੱਠਾ ਕੀਤਾ। ਕਿਸੇ ਸ਼ਾਹਕੋਟ ਦੀ ਜਿਮਨੀ ਚੋਣ 1900 ਵੋਟ 'ਤੇ ਸਿਮਟ ਕੇ ਰਹੇਗੀ। ਇਸ ਲਈ ਅਸੀਂ ਬਠਿੰਡੇ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ ਵਾਹਿਗੁਰੂ ਦੀ ਕਿਰਪਾ ਨਾਲ, ਬਹੁਤ ਸਪੋਰਟ। ਖਹਿਰਾ ਨੇ ਕਿਹਾ ਹੈ ਕਿ ਬਾਦਲਾਂ ਨੇ ਪੰਜਾਬ ਦੇ ਵਿੱਚ ਲੋਕਾਂ ਦੇ ਆਪਸੀ ਭਾਈਚਾਰੇ ਨੂੰ ਖਤਮ ਕਰਨ ਦੇ ਲਈ ਮਾਹੌਲ ਨੂੰ ਖਰਾਬ ਕੀਤਾ ਸੀ, ਅਤੇ ਉਹਨਾਂ ਮੁਤਾਬਕ ਪੰਜਾਬ ਵਿਧਾਨ ਸਭਾ ਵਿੱਚ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਉੱਤੇ ਬਹਿਸ ਨਾ ਕਰਨ ਲਈ ਸਦਨ ਵਿੱਚੋਂ ਭੱਜਣਾ ਅਕਾਲੀ ਆਗੂਆਂ ਨੂੰ ਦੋਸ਼ੀ ਗਰਦਾਉਂਦਾ ਹੈ। ਨੂੰ ਚੁਕਲਾਓ ਨਾ ਕਿ ਤੁਹਾਡੀ 2 ਵਜੇ ਗੱਲ ਹੋਈ ਔਰ ਉਸ ਤੋਂ ਬਾਅਦ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਚੀਫ ਮਿਨਿਸਟਰ ਦੇ ਆਫਿਸ 'ਚੋਂ ਮੈਸੇਜਸ ਫੋਨ ਜਾਂਦੇ ਨੇ, ਟੇਕ ਯੋਰ ਡਾਇਰੈਕਸ਼ਨ ਫਰੋਮ DGP ਸੁਮੇਧ ਸਿੰਘ, ਅਤੇ ਡਿਮੀਤ ਸੁਮੇਧ ਸਿੰਘ ਸੈਨੀ ਰਿਪੋਰਟ ਹੋਲਡ ਕਰਦੀ ਆ ਕਿ ਮੈਂ ਵੋਟ ਧਰਨਾ 5 ਮਿੰਟ 'ਚ ਚੁੱਕਾ। ਉਸ ਤੋਂ ਬਾਅਦ ਤਾਂ ਗੋਲੀਆਂ ਮਾਰ ਕੇ ਬੰਦੇ ਮਾਰ ਦਿੱਤੇ, ਰਾਈਫਲ ਕਲਾਸ ਸਿੱਖ ਮਾਰ ਦਿੱਤੇ। ਸੋ ਬਾਦਲ ਪੁਤਲੇ ਸਾੜ ਕੇ ਇਸ ਗੱਲ 'ਚੋਂ ਆਪਣੀ ਰਿਸਪੋਂਸੀਬਿਲਿਟੀ ਤੋਂ ਭੱਜ ਨਹੀਂ ਸਕਦੇ, ਗੁਨਾਹਗਾਰ ਨੇ। ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਅਲਟੀਮੇਟਮ ਦਿੱਤਾ ਵਾ, ਅਸੀਂ ਹਫ਼ਤੇ ਦੇ ਵਿੱਚ ਵਿੱਚ ਲਾਈਕ ਮਾਇੰਡਡ ਪ੍ਰਤੀਕ ਜਥੇਬੰਦੀਆਂ ਪੋਲੀਟੀਕਲ ਪਾਰਟੀ ਜਿਹਦੇ 'ਚ ਕਾਂਗਰਸ ਸੱਦਾਂਗੇ, ਕਿਉਂਕਿ ਉਹਨਾਂ ਨੇ ਹੁਣ ਝੋਲੀਆਂ ਅੱਡ ਕੇ ਅਤੇ ਮਿੰਤਾ ਕੱਢ ਕੇ ਅਮਰਿੰਦਰ ਸਿੰਘ ਨੂੰ ਐਕਸ਼ਨ ਲਿਖਿਆ, ਉਹਨਾਂ ਨੂੰ ਬੁਲਾਵਾਂਗੇ ਔਰ ਜੇ 40 ਦਿਨ ਦਾ ਅਲਟੀਮੇਟਮ ਦਿਆਂਗੇ 40 ਡੇਜ਼ ਟੂ ਟੇਕ ਐਕਸ਼ਨ ਅਗੇਂਸਟ ਬਾਦਲ, ਨੋਮੀਨੇਟ ਦੇਮ ਇਨ ਦੀ FIR ਨੰਬਰ 130 ਵਾਜਾ ਖਾਨਾ ਅੰਡਰ ਸੈਕਸ਼ਨ 120B ਆਫ ਦ ਕੋਨਸਪਿਰੇਸੀ ਆਫ ਕਿਲਿੰਗ ਪੀਪਲ ਯੂਥ, ਔਰ ਇਹਨਾਂ ਨੂੰ ਨਾਮਜ਼ਦ ਕਰੋ ਸਾਰੇ ਬਾਦਲ, ਛੋਟਾ ਬਾਦਲ, ਸੁਮੇਧ ਸਿੰਘ ਸੈਣੀ ਅਤੇ ਜਿਹੜੇ ਦਰਜਨ ਤੋਂ ਉੱਤੇ ਡਾਕਟਰ ਰਣਜੀਤ ਸਿੰਘ ਨੇ ਨਹੀਂ ਕਰਨਗੇ, ਤਾਂ ਅਸੀਂ 40 ਦਿਨ ਬਾਅਦ ਇੱਕ ਪੁਖਤਾ ਪ੍ਰੋਗਰਾਮ ਪੰਜਾਬ ਦੇ ਵਿੱਚ ਵੱਡਾ ਜਾਂ ਰੋਸ ਮੁਜ਼ਾਹਰਾ ਜਾਂ ਰੋਸ ਮਾਰਚ ਐਲਾਨ ਕਰਾਂਗੇ। ਫੁਲਕਾ ਸਾਹਿਬ ਨੇ ਸਾਡੇ ਨਾਲ ਕੋਈ ਮਸ਼ਵਰਾ ਨਹੀਂ ਕੀਤਾ, ਉਹਨਾਂ ਨੇ ਕੱਲਿਆਂ ਨੇ। ਇਸ ਤੋਂ ਬਾਅਦ ਹਮੇਸ਼ਾ ਦੀ ਤਰ੍ਹਾਂ ਖਹਿਰਾ ਨੇ ਭਗਵੰਤ ਮਾਨ ਨੂੰ ਵੀ ਨਿਸ਼ਾਨੇ ਉੱਤੇ ਲਿਆ ਅਤੇ ਕਿਹਾ ਹੈ ਕਿ ਮਾਨ ਨੇ ਪੰਜਾਬੀਆਂ ਵੱਲੋਂ ਦਿੱਤੇ ਗਏ ਮਾਣ ਸਤਿਕਾਰ ਅਤੇ ਪਿਆਰ ਨੂੰ ਦਿੱਲੀ ਲੀਡਰਸ਼ਿਪ ਦੀ ਝੋਲੀ ਦੇ ਵਿੱਚ ਪਾ ਦਿੱਤਾ ਹੈ। ਹਲੇ ਇਹਨੇ ਉਸ ਅਰਵਿੰਦ ਕੇਜਰੀਵਾਲ ਦੀ ਵਿਕਰਮ ਅਜੀਤੇ ਦੇ ਮਾਫੀ ਉੱਤੇ ਅਸਤੀਫਾ ਦਿੱਤਾ ਸੀਗਾ। ਜਦ ਅਸਤੀਫਾ ਦਿੱਤਾ ਤਾਂ ਵਕਾਲਤ ਤਾਂ ਤੁਸੀਂ ਪ੍ਰਧਾਨ ਨੂੰ ਵੀ ਜ਼ਿਆਦਾ ਕਰ ਰਹੇ ਹੋ ਪੰਜਾਬ ਦੇ ਵਿੱਚ ਉਹਨਾਂ ਦੇ, ਦੇ ਹੈਵ ਟੂ ਆਨਸਰ ਦਿਸ ਟੂ ਪੀਪਲ ਕਿ ਪੰਜਾਬ ਦੇ ਨਾਲ ਆ ਕਿ ਦਿੱਲੀ ਵਾਲਿਆਂ ਦੇ ਨਾਲ। ਸੁਖਪਾਲ ਖਹਿਰਾ ਪੰਜਾਬ ਭਰ ਵਿੱਚ ਆਪਣੀਆਂ ਕਨਵੈਨਸ਼ਨਾਂ ਕਰਨ ਦੇ ਲਈ ਵਚਨਬੱਧ ਨਜ਼ਰ ਆ ਰਹੇ ਨੇ ਅਤੇ ਉਹਨਾਂ ਦੀ ਹਮਾਇਤ ਲਈ ਲੋਕਾਂ ਦਾ ਹੋ ਰਿਹਾ ਭਾਰੀ ਇਕੱਠ ਉਹਨਾਂ ਦੇ ਧੜੇ ਦੇ ਮਜ਼ਬੂਤ ਹੋਣ ਦਾ ਵੀ ਇਸ਼ਾਰਾ ਕਰਦਾ ਹੈ। ਮੋਗਾ ਤੋਂ ਗੁਰਦੇਵ ਭਾਮ ਦੀ ਰਿਪੋਰਟ, FYI ਮੀਡੀਆ ਲਈ।